खास तौर दे उते जिहड़ा ए बच्चे दी माता ने सो भावुक ने बेहद सो क्योंकि 6 साल का मासूम डिगया है बड़े लाड दे नाल पाल पोस के 6 साल का किया 29 जून नू रितिक का जन्मदिन भी है सो हर एक वर्ग यही अरदास कर रहा है कि मासूम जो इधर खेडदा खेडदा पहुंचिया मगर कुत्ते पहुंचे ते बोरवैल दे विच डिग्गया है वह सही सलामत बाहर निकल के आवे सो खास तौर दे उत्ते जिवें बच्चे दी माता दे नाल भी गलबात हुई है जिहड़ी मौके ते उहदी सिस्टर सीगी उहने भी दस्सिया भी किस तरीके दे नाल इत्थे पहुंचे ते किस तरीके किवें रितिक है जिहड़ा वह बोरवैल दे विच डिग्गया है सो बेहद गमगीन जिहड़ी स्थिति इस वक्त है पर पल पल की जानकारी यह भी पी साझा तुहानूं दिंदा रहेगा पर इत्थे छोटे जिहे ब्रेक दे लई रुकदे हां सो इस वक्त असी उड़मुड़ टांडा दे विच मौजूद आ जिथे 6 साल का मासूम रितिक बोरवैल दे विच डिग्गया होया है सो रितिक नूं बचाउण दे लई हर वर्ग जद्दोजहद कर रहा है चाहे इत्थों दे स्थानक लोक होण सिविल प्रशासन पुलिस प्रशासन इत्थों तक कि एक स्कूल दे जिहड़े NCC दे बच्चे ने उह वी इत्थे पहुंचे ने पाणी दी सेवा जिहड़ी है उह कीती जा रही है रितिक तक जिहड़ा ऑक्सीजन पहुँचाउण दी भी कोशिश की जा रही है हर एक तरह के जिहड़े साजो समान हुंदे ने भी अजिहियां कंडीशन दे नाल निपटण दे लई सो इत्थे मौजूद ने चाहे JCB मशीन का जिक्र कर लीए ट्रैक्टर ट्रॉली हर एक चीज़ जिहड़ी इत्थे जरूरत है सो रेस्क्यू टीम्स भी जिहड़ियां पहुँच चुकियां ने वख वख तरीके दे नाल रितिक नूं बचाउण दी कोशिश भी की जा रही है जिवें उन्हां दी माता दे नाल गलबात हुई है उन्होंने जिक्र किया है भी जदों माइक दे थ्रू उन्होंने गलबात की है कम्यूनीकेशन बनाउण दी कोशिश की भी कह रहे हैं थोड़ी जी आवाज़ आई है कोई खुसर फुसर दा जिक्र कर रहे भी थोड़ी थोड़ी आवाज़ जिहड़ी है वह अंदरों कोई हरकत हो रही है हालांकि अजे करीब करीब बेहोशी की हालत के दसिया जा रहा है रितिक नूं क्योंकि बहुत समा हो चुकया है डिगे नूं सवेरे 9 to 10 बजे की जिहड़ी घटना है उस तो बाद हुण 2:30 बजे तो बाद जिहड़ा 2:30 बजे के करीब का जिहड़ा समा हो गया है सो कंडीशनज गर्मी की वजह के कारण थोड़ी जी नसाज हो सकती है पर जदोजहद प्रशासन के वलों की जा रही है हर वर्ग सो कोशिश कर रहा है भी रितिक जिस तरीके दे नाल खेडदा हसदा इन्हां थावां दे उत्ते रहिंदा होएगा वह उस तरह ही हुण बाहर निकले खेडे 29 जून नूं रितिक दा जन्मदिन भी है सो बेहद माता जिहड़ी रितिक दी ने वह भावुक ने अखां दे विच हंझू ने पर सामने ठीक वह तस्वीरां जिहड़ियां तुसीं देख रहे हो बोरवैल दियां उस दे विच ही करीब 84 फुट दे करीब जिहड़ा रितिक डिग्गिया होया उस दे विच फसिया होया है सिविल प्रशासन पुलिस प्रशासन भी इत्थे पहुंचया होया आला अधिकारी पहुंचे हुए ने रितिक तक फिलहाल जिहड़ी मुढ़ली कार्रवाई है जिवें CCTV बोरवैल दे विच डिग्गिया होया है इस तों अलावा ऑक्सीजन पहुँचाई जा रही है मतलब हर वर्ग इत्थे रितिक दे लई अरदास बेनती करन दे लई पहुंचया होया है पर जिक्र जदों असीं होशियारपुर का करते हैं पूरे विधानसभा हल्के दे विचों लोग इत्थे पहुंचे हुए ने खास तौर दे उत्ते इस हल्के का कहा जा रहा भी ये जिहड़ा बच्चा है वह इत्थे खेड रहा सी नाल उहदी जिवें भैण सी उन्होंने जिक्र किया भी वह खेडदा खेडदा इधर जा रहा सी मगर जिहदे कुत्ते पए ने वह जिहड़ी वह सिचुएशन सीगी उस वक्त मौके दे उत्ते उहदी भैण सीगी नाल जिसने सारिआं नूं आ के ये जानकारी दित्ती दस्सिया भी रितिक बोरवैल दे विच डिग्गिया उस तों बाद प्रशासन तक विधायक तक कॉल पहुंची है मुख्यमंत्री भगवंत मान दे वल्लों भी इस नूं लै के जिहड़ा अफसोस जाहर कीता है भी ते नाल ही किहा भी हर एक तरह के जिहड़े प्रबंध ने हर एक तरह की कोशिश है रितिक नूं बचाउण दे लई उह इत्थे कीती जा रही है सो रितिक दी जिहड़ी माता ने वह बेहद भावुक ने सो खास तौर दे उत्ते जिहड़ी इह तस्वीर हैगी है इह देखण नूं मिलदी है पर इत्थे जिहड़े लोक ने उहनां नाल गल करन दी भी कोशिश करदे आ कित्थों जिहड़े पहुंचे ने लोक इस घटना दा किवें पता लग्गिया सो सामने जिहड़ियां JCB मशीनस ने उह वी जिहड़ियां इत्थे पहुंचियां होईयां ने सो इत्थे लोक वी जिहड़े हैगे ने सो इस घटना दा पता किवें लग्गिया होएगा
ਸੋ ਕਿੱਥੋਂ ਆਏ ਹੋ ਤੁਸੀਂ? ਮੈਂ ਮਾਲਪੁਰ ਤੋਂ ਆਇਆ ਯਾਰ, ਸਪੈਸ਼ਲ ਇਹ ਗੱਲ ਕਰਨ ਆਇਆ। ਕਿੰਨੇ ਕਿਲੋਮੀਟਰ ਪੈਂਦਾ ਇੱਥੋਂ? ਇੱਥੋਂ 70 ਕਿਲੋਮੀਟਰ ਪੈਂਦਾ। ਯਾਰ ਜਿੰਨਾ ਇੱਥੇ ਇਹ ਮਸ਼ੀਨਰੀ ਖੜੀ ਹੈ ਨਾ, ਇੰਨੇ ਚਿਰ ਇੱਥੋਂ ਟਰਾਂਚਾਂ ਪੱਟੀਆਂ ਹੁੰਦੀਆਂ, ਮਿੱਟੀ ਕੱਢ ਕੱਢ ਕੇ ਬਾਹਰ ਮਾਰਦੇ, ਕਿੰਨੇ ਟਰੈਕਟਰ ਆ। ਸਰਪੰਚ ਤਲਵੰਡੀ ਮਨਜੋਤ ਸਿੰਘ ਦੇ ਕਹਿਣ ਤੇ ਨਾ ਇੱਥੇ ਹਜ਼ਾਰਾਂ ਟਰੈਕਟਰ ਇਕੱਠੇ ਹੋ ਜਾਣੇ ਆ, ਔਰ ਘੰਟਿਆਂ ਦਾ ਕੰਮ ਆ ਇਹ। ਹੁਣ ਤੁਸੀਂ ਮੈਨੂੰ ਦੱਸੋ, 8 ਇੰਚ ਦੇ ਬੋਰ ਦੇ ਵਿੱਚੋਂ ਬੱਚੇ ਨੂੰ ਕਿਹੜੀ ਕੁੰਡੀ ਪਾ ਕੇ ਤੁਸੀਂ ਕੱਢ ਲਓਗੇ? ਜਾਂ ਤਾਂ ਉਹਦੀ ਜਾਨ ਜਾਊਗੀ। ਪ੍ਰਿੰਸ ਨੂੰ ਕਿੱਦਾਂ ਕੱਢਿਆ ਸੀ? ਪ੍ਰਿੰਸ ਸੀ ਨਾ ਬੱਚੇ ਦਾ ਨਾਮ, ਫਤਿਹਵੀਰ, ਸੋਰੀ ਫਤਿਹ, ਪ੍ਰਿੰਸ ਸੀਗਾ ਹਰਿਆਣੇ 'ਚ। ਉਦਣ ਫਤਿਹਵੀਰ ਨੂੰ ਕੱਢਣ ਲੱਗੇ, ਉਹਨਾਂ ਨੇ 100 ਫੁੱਟ 'ਤੇ ਫਤਿਹਵੀਰ ਸੀਗਾ, ਅਗਰ ਉਹਦਾ ਆਲਾ ਦੁਆਲਾ ਪੱਟਣ ਲੱਗ ਪੈਂਦੇ ਤਾਂ ਉਹ 24 ਘੰਟਿਆਂ 'ਚ ਪੁੱਟਿਆ ਜਾਂਦਾ। ਤੁਸੀਂ ਮਾਹਰ ਹੋ ਇਸ ਕੰਮ ਦੇ ਵਿੱਚ? ਯਾਰ ਮਾਹਰ ਨਹੀਂ ਹੈਗੇ, ਸਾਡੀ ਸੁਜੈਸ਼ਨ ਆ। ਤਲਵੰਡੀ ਵਾਲੇ ਸਰਪੰਚ ਸਾਹਿਬ ਮਾਹਰ ਆ, ਉਹ ਉਹਨਾਂ ਨੂੰ ਪੁੱਛ ਰਿਹਾ ਕਿ ਤੁਸੀਂ ਜ਼ਿੰਮੇਵਾਰੀ ਲਓ। ਕਿਸੇ ਸਮਾਜ ਸੇਵੀ ਦੇ ਕੰਮ ਦੀ ਆਪਾਂ ਜ਼ਿੰਮੇਵਾਰੀ ਚੱਕਦੇ ਹੁੰਦੇ? ਮੈਨੂੰ ਪਹਿਲਾਂ ਇਹ ਗੱਲ ਦੱਸਣ ਇਹ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਫੌਜੀ ਹੋ, ਤੁਸੀਂ ਜਾ ਕੇ ਬਾਰਡਰ ਤੇ ਕੰਮ ਕਰੋ। ਤੁਹਾਨੂੰ ਤੁਹਾਡੇ ਕੋਲੋਂ ਮੈਂ ਲਿਖ ਕੇ ਲਊਂਗਾ ਕਿ ਤੂੰ ਦੁਸ਼ਮਣ ਨੂੰ ਮਾਰ ਦਊਗਾ ਤਾਂ ਤੂੰ ਜਾ। ਕੋਸ਼ਿਸ਼ ਹੁੰਦੀ ਆ ਨਾ ਯਾਰ, ਪ੍ਰਸ਼ਾਸਨਿਕ ਅਧਿਕਾਰੀ ਏਸੀਆਂ 'ਚ ਬੈਠ ਕੇ ਨਹੀਂ ਇਹ ਕੰਮ ਕਰ ਸਕਦੇ ਹੈਗੇ। ਅਸੀਂ ਯਾਰ ਫੀਲਡ ਦੇ ਵਿੱਚ ਘੁੰਮਦੇ ਹਾਂ, ਮੈਂ ਆਪਣੀ ਬਾਈਕ 'ਤੇ ਆਇਆ, ਮੇਰੇ ਪੈਰ 'ਤੇ ਵੀ ਸੱਟ ਲੱਗੀ ਹੋਈ ਆ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਮੈਨੂੰ ਡਾਕਟਰ ਰੈਸਟ ਦੱਸੀ ਹੋਈ, ਮੈਂ ਤਾਂ ਵੀ ਪਹੁੰਚਿਆ ਯਾਰ। ਅਸੀਂ ਪਿੰਡਾਂ ਦੇ ਵਿੱਚ ਵੀ ਸਾਰੇ ਕੰਮ ਕਰੀਦੇ ਆ, ਪੌਦੇ ਲਗਾਈਦੇ, ਉਹਨਾਂ ਨੂੰ ਪਾਣੀ ਪਾਈਦਾ ਆ, ਹੋਰ ਲੋਕ ਅੱਗ ਲਾਉਂਦੇ ਆ, ਨਾੜ ਨੂੰ ਉਹ ਰੋਕੀਦਾ, ਸਭ ਕੁਛ ਕਰੀਦਾ। ਇਸ ਕੇ ਸਾਡਾ ਦਰਦ ਸੀ, ਅਸੀਂ ਤਾਂ ਇੱਥੇ ਪਹੁੰਚੇ ਹਾਂ ਯਾਰ। ਬਿਲਕੁਲ, ਹਰ ਵਰਗ ਇੱਥੇ ਪਹੁੰਚਿਆ, ਦਰਦ ਹੈ, ਪਰ ਜਿਹੜੀਆਂ ਇਹ ਤਸਵੀਰਾਂ ਨੇ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਜਿਵੇਂ ਹਰ ਵਰਗ ਦੀ ਆਪਣਾ ਇੱਕ ਸੁਜੈਸ਼ਨ ਹੈ, ਗੱਲਬਾਤ ਲੋਕਾਂ ਦੇ ਨਾਲ ਵੀ ਕਰਾਂਗੇ, ਪਰ ਇੱਥੇ ਛੋਟੇ ਜਿਹੇ ਬ੍ਰੇਕ ਦੇ ਲਈ ਰੁਕਦੇ ਹਾਂ। ਸੋ ਇਸ ਵਕਤ ਮਾਸੂਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 6 ਸਾਲਾਂ ਰਿਤਿਕ ਇਸੇ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ ਹੈ। ਸੋ ਇਹ ਪ੍ਰੋਸੈਸ ਹੈ ਜਿਸ ਦੇ ਨਾਲ ਇਸ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਕੋਸ਼ਿਸ਼ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਮਾਸੂਮ ਨੂੰ ਬਚਾਇਆ ਜਾ ਸਕੇ। ਸੋ ਖਾਸ ਤੌਰ ਦੇ ਉੱਤੇ ਅਸੀਂ ਜ਼ਿਕਰ ਕਰ ਰਹੇ ਸੀਗੇ ਵੀ JCB ਮਸ਼ੀਨਸ ਦੇ ਜ਼ਰੀਏ ਇਸ ਥਾਂ ਨੂੰ ਪੁੱਟਿਆ ਜਾ ਸਕੇ, ਜਿਵੇਂ ਟੋਏ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਉਸ ਲੈਵਲ ਦੇ ਵਿੱਚ ਆ ਕੇ ਬੱਚੇ ਨੂੰ ਫਿਰ ਪਾਈਪ ਕੱਟ ਕੇ ਤੁਸੀਂ ਕਹਿ ਰਹੇ ਹੋ ਵੀ ਕੱਢ ਸਕਦੇ ਹਾਂ, ਮਤਲਬ ਇਹ ਜਿਹੜਾ ਪ੍ਰੋਸੈਸ ਹੈ ਇਹ ਕੀ ਕਰ ਰਹੇ ਨੇ? ਇਹ ਤਾਂ ਭਾਜੀ ਆਪਣੇ ਲੈਵਲ ਤੇ ਜਿਹੜਾ ਪ੍ਰੋਸੈਸ ਆ ਨਾ, ਇਹ ਤਾਂ ਉਹੀ ਜੋ ਪਹਿਲਾਂ ਜਿਹੜਾ ਤੁਸੀਂ ਉਹ ਬੱਚੇ ਦਾ ਨਾਮ ਲੈ ਰਹੇ ਸੀਗੇ ਫਤਿਹਵੀਰ ਦਾ, ਇਹ ਉਸ ਪ੍ਰੋਸੈਸ ਦੇ ਅੰਡਰ ਚੱਲ ਰਿਹਾ ਕਿ ਉਹਨੂੰ ਕੋਈ ਨਾ ਕੋਈ ਆਪਾਂ ਕੁੰਡੀ ਪਾ ਕੇ ਬਾਹਰ ਕੱਢ ਲਈਏ। ਇਹ ਕੁੰਡੀ ਪਾ ਕੇ ਬਾਹਰ ਕੱਢਣ ਨੂੰ ਕੋਈ ਭਾਜੀ ਪੋਲੀਥੀਨ ਦਾ ਲਿਫਾਫਾ ਨਹੀਂ ਹੈਗਾ ਕਿ ਜਿਹਨੂੰ ਆਪਾਂ ਕੱਢਦੇ ਹਾਂ ਤਾਂ ਡੈਮੇਜ ਹੋ ਜਾਏ ਤਾਂ ਕੋਈ ਉਹਨੂੰ ਨੁਕਸਾਨ ਨਹੀਂ ਹੋਊਗਾ। 6 ਸਾਲ ਦਾ ਬੱਚਾ ਆ, ਉਹਨੂੰ ਕੱਢਦੇ ਤਾਂ ਕੋਈ ਉਹਦੀ ਨੁਕਸਾਨ ਵੀ ਹੋ ਸਕਦਾ। ਇੱਥੇ ਤੁਸੀਂ ਦਿਖਾਓ, ਮੈਂ ਕੈਮਰਾਮੈਨ ਸਾਹਿਬ ਦਿਖਾਉਣਾ ਚਾਹੁੰਦਾ, ਦੇਖੋ ਕਿੰਨੀਆਂ ਮਸ਼ੀਨਰੀ ਇੱਥੇ ਖੜੀ ਆ, ਔਰ ਤਲਵੰਡੀ ਵਾਲੇ ਸਰਪੰਚ ਮਨਜੋਤ ਸਿੰਘ ਦੇ ਕਹਿਣ ਦੇ ਉੱਪਰ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਕਿ ਲੱਖਾਂ ਤੇ ਟਰੈਕਟਰ ਆ ਸਕਦੇ ਇੱਕ 10 ਮਿੰਟ ਦੀ ਕਾਲ ਦੇ ਉੱਪਰ। ਅਗਰ ਉਹ ਆ ਜਾਣਗੇ, ਇੱਥੇ ਖੁੱਲੀ ਜਗ੍ਹਾ ਆ, ਸਾਰਾ ਟਰਾਂਚ ਪੁੱਟ ਕੇ ਇਹ 80 ਫੁੱਟ ਮਿੱਟੀ ਪੁੱਟਣ ਤੋਂ ਬਾਅਦ ਜਿੱਥੇ ਵੀ ਬੱਚਾ ਹੈਗਾ ਆ ਉਸ ਪਾਈਪ ਨੂੰ 2 ਫੁੱਟ ਉਚਾਈ ਤੋਂ ਕੱਟ ਕੇ ਆਪਾਂ ਬੱਚੇ ਨੂੰ ਬਾਹਰ ਕੱਢ ਸਕਦੇ ਹਾਂ। ਔਰ ਇਹ ਕੁਛ ਘੰਟਿਆਂ ਦੀ ਗੇਮ ਆ। ਫਤਿਹਵੀਰ ਨੂੰ ਕੱਢਣ ਦੇ ਲਈ ਵੀ ਉਹਨਾਂ ਨੇ, ਪ੍ਰਸ਼ਾਸਨ ਨੇ ਜੋ ਜਦੋਜਹਿਦ ਕੀਤੀ ਸੀ ਉਹ 100 ਘੰਟੇ ਤੋਂ ਉੱਪਰ ਪਹੁੰਚ ਗਈ ਸੀ, ਲੇਕਿਨ ਫਤਿਹਵੀਰ ਦੇ ਸਾਹ ਬੰਦ ਹੋ ਗਏ ਸੀ ਉਦੋਂ ਤੱਕ। ਹੁਣ ਕਿੰਨਾ ਕਰੀਬ 9 ਤੋਂ 10 ਵਜੇ ਦਾ ਸਮਾਂ ਦੱਸਿਆ ਜਾ ਰਿਹਾ? ਹਾਂਜੀ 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 ਹਾਂਜੀ, ਗਰਮੀ ਦਾ ਮੌਸਮ ਹੈ ਭਾਜੀ, ਬੱਚੇ ਨੂੰ ਵੈਸੇ ਵੀ ਤੁਸੀਂ ਦੇਖੋ ਕਿ ਬਾਹਰ ਇੰਨੀ ਗਰਮੀ ਹੈ ਤਾਂ ਉਹ ਟੋਏ ਦੇ ਵਿੱਚ ਕਿੰਨੀ ਹੁੰਮਸ ਹੋਏਗੀ। ਇਹ ਅਸੀਂ ਵੀ ਇਸੇ ਸੁਜੈਸ਼ਨ ਲਈ ਮੈਂ 70 ਕਿਲੋਮੀਟਰ ਤੋਂ ਚੱਲ ਕੇ ਆਇਆ, ਮੇਰੀ ਸਿਹਤ ਵੀ ਠੀਕ ਨਹੀਂ ਸੀ, ਲੇਕਿਨ ਮੈਂ ਫਿਰ ਵੀ ਇੱਥੇ ਆਇਆ ਤੇ ਉਸ ਦੇ ਵਿੱਚ ਅਸੀਂ ਇਹੀ ਸੁਜੈਸ਼ਨ। ਗੱਲਬਾਤ ਕੀਤੀ ਹੈ ਪੁਲਿਸ ਸਿਵਲ ਪ੍ਰਸ਼ਾਸਨ ਦੇ ਨਾਲ? ਪ੍ਰਸ਼ਾਸਨ ਨੂੰ ਉਧਰ ਪਰਲੇ ਪਾਸੇ ਉਹ ASI ਖੜਾ ਮੇਟੀਆਂ ਨੇ, ਤੋਂ ਕਹਿੰਦਾ ਮੈਂ ਅਰਵਿੰਦਰ ਸਿੰਘ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤਲਵੰਡੀ ਵਾਲੇ ਮਨਜੋਤ ਸਿੰਘ ਦਾ ਸਾਥੀ ਹਾਂ, ਮੈਂ ਉਹਨੂੰ ਮਿਲਣਾ ਚਾਹੁੰਦਾ, ਉਹ ਮੈਨੂੰ ਦੱਬ ਕੇ ਮਾਰ ਕੇ ਪਿੱਛੇ ਕੀਤਾ। ਇਹਨਾਂ ਦਾ ਕੀ ਮਤਲਬ ਹੈ ਕਿ ਕਿਸੇ ਤੁਸੀਂ ਜਿਹੜਾ ਬੰਦਾ ਤੁਹਾਡੀ ਸੇਵਾ ਵਾਸਤੇ ਪਿਆ, ਮੈਂ ਕਿਹਾ ਯਾਰ ਮੇਰੀ ਕੋਈ ਡਿਊਟੀ ਲਗਾ ਦਿਓ, ਪਾਣੀ ਪਿਲਾਉਣ 'ਤੇ ਲਗਾ ਦਿਓ, ਲੰਗਰ ਪ੍ਰਸ਼ਾਦਾ ਲੈ ਕੇ ਆਉਣ 'ਤੇ ਲਿਆ ਦਿਓ, ਕਿਸੇ ਵੀ ਲਾ ਦਿਓ, ਮੈਂ ਸੇਵਾ ਕਰਨ ਵਾਸਤੇ ਆਇਆ। ਅਤੇ ਲੇਕਿਨ ਇਹ ਪ੍ਰਸ਼ਾਸਨ ਤਾਂ ਏਸੀਆਂ 'ਚ ਬੈਠ ਕੇ ਆਰਡਰ ਦੇ ਸਕਦਾ, ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੁੰਦਾ। ਤੁਸੀਂ ਕਿੱਥੋਂ ਆਏ ਹੋ? ਅਸੀਂ ਤਾਂ ਇੱਥੋਂ ਲੱਗੇ ਹੋਈ ਹਾਂ। ਕਿਸੇ ਪਿੰਡ ਦੇ? ਨਹੀਂ, ਸਰਾਈ ਤੋਂ। ਸਰਾਈ ਕਿੰਨੇ ਕਿਲੋਮੀਟਰ ਪੈਂਦਾ? ਇਹ ਤੋਂ ਪੈਂਦਾ 7-8 ਕਿਲੋਮੀਟਰ, 5 ਕਿਲੋਮੀਟਰ ਪੈਂਦਾ। ਕਦੋਂ ਪਹੁੰਚੇ ਤੁਸੀਂ? ਅਸੀਂ ਘੰਟਾ ਹੋ ਗਿਆ ਜੀ। ਹਾਂਜੀ, ਕਿਵੇਂ ਜਾਣਕਾਰੀ ਕਿਵੇਂ ਮਿਲੀ ਇਹਦੀ ਤੁਹਾਨੂੰ? ਇਹ ਮੈਂ ਤਾਂ ਇਹ ਮੁੰਡਾ ਅਸੀਂ ਪਾਣੀ ਲਾਉਂਦੇ ਸੀਗੇ, ਅਤੇ ਇਹ ਮੈਨੂੰ ਕਹਿੰਦਾ JCB ਜਾਂਦੀ ਆ ਅਤੇ ਕਹਿੰਦਾ ਉਹਨੂੰ ਸੱਦ ਲਈਏ, ਪਰ ਬਈ ਇਹ ਸਾਡੇ ਆ, ਜਿੱਦਾਂ ਸਾਡੇ ਅਸੀਂ ਜ਼ਿਮੀਂਦਾਰ ਬੰਦੇ ਹਾਂ ਅਤੇ ਇਹ ਸਾਡੇ ਦਿਹਾੜੀ ਦੂੜੀ ਕਰਦੇ ਆ। ਹਾਂਜੀ ਹਾਂਜੀ, ਜਿਹੜੇ ਜਿਨ੍ਹਾਂ ਦੇ ਹਾਂਜੀ ਹਾਂਜੀ ਹਾਂਜੀ, ਪਰਸੋਂ ਸਾਡੇ ਵੀ ਜਾ ਕੇ ਆਏ, ਗੋਹਾ ਵੀ ਚੱਕਦੇ ਆ। ਕੌਣ ਕੰਮ ਕਰਦੇ ਨੇ? ਇਹਨਾਂ ਦੇ ਪਿਤਾ ਜੀ। ਹਾਂਜੀ ਹਾਂਜੀ, ਕਿੱਦਾਂ ਜੀ? ਉਹ ਦੱਸ ਰਹੇ ਨੇ ਵੀ ਉਹ ਉਹਨਾਂ ਦੇ ਜਿਹੜੇ ਫਾਦਰ ਨੇ ਉਹ ਆਪਣੇ ਕਿਸੇ ਦੇਸ਼ ਗਏ ਹੋਏ ਨੇ, ਸ਼ਾਇਦ ਆਪਣੇ ਕਿਸੇ ਸਟੇਟ ਦੇ ਵਿੱਚ ਗਏ ਹੋਣਗੇ ਕੰਮ। ਹਾਂਜੀ ਹਾਂਜੀ, ਇੱਥੋਂ 3-4 ਦਿਨ ਹੀ ਹੋਏ ਹੋਣੇ ਗਿਆ ਨੂੰ, ਇਹ ਇੱਥੇ ਹੈ ਨਾ, ਇਹ ਤਾਂ ਨਾਲ ਹੀ ਇੱਧਰਲੇ ਪਾਸੇ ਨੂੰ ਹੈ ਨਾ, ਕਮਾਦ ਗੁੱਟਦੇ ਸੀਗੇ। ਹਾਂਜੀ ਹਾਂਜੀ, ਖਾਸ ਤੌਰ ਦੇ ਉੱਤੇ ਜਿਹੜਾ
ਵੱਖ ਵੱਖ ਤਰੀਕੇ ਦੇ ਨਾਲ ਜਦੋਜਹਿਦ ਕੀਤੀ ਜਾ ਰਹੀ ਹੈ। ਸਾਹਮਣੇ ਤਸਵੀਰਾਂ ਦੇਖ ਰਹੇ ਹੋ ਵੀ ਜਿਹੜਾ ਬੱਚੇ ਤੱਕ ਅਪਰੋਚ ਕੀਤੀ ਜਾ ਰਹੀ ਹੈ ਵੱਖ ਵੱਖ ਤਰੀਕਿਆਂ ਦੇ ਨਾਲ। ਸੋ ਕਰੀਬ 84 ਫੁੱਟ ਹੇਠਾਂ ਜਿਹੜਾ ਇਹ ਬੱਚਾ ਡਿੱਗਿਆ ਹੋਇਆ ਹੈ, ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਆਮ ਲੋਕਾਂ ਤੱਕ ਹਰ ਵਰਗ ਇੱਥੇ ਬੱਚੇ ਲਈ ਪਹੁੰਚੇ ਹੈ। ਅਰਦਾਸ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਫਿਲਹਾਲ ਦਾ ਜਿਹੜਾ ਪ੍ਰੋਸੈਸ ਹੈ ਉਹ ਸਿਰਫ ਤੋਂ ਸਿਰਫ ਜਿਹੜਾ ਆਕਸੀਜਨ ਤੱਕ ਬੱਚੇ ਤੱਕ ਪਹੁੰਚੀ ਹੈ। ਕਰੀਬ 9 ਤੋਂ 10 ਵਜੇ ਦੀ ਇਹ ਘਟਨਾ ਇਸ ਵਿਚਾਲੇ ਦੀ, ਹੁਣ ਤੱਕ ਕਾਫੀ ਜਿਹੜਾ ਸਮਾਂ ਹੋ ਚੁੱਕਿਆ ਹੈ, ਪਰ ਅਜੇ ਤੱਕ ਕਾਮਯਾਬੀ ਜਿਹੜੀ ਹੈ ਉਹ ਨਹੀਂ ਮਿਲ ਸਕੀ ਵੀ ਕਿਸ ਤਰੀਕੇ ਦੇ ਨਾਲ ਬੱਚੇ ਨੂੰ ਬਚਾਇਆ ਜਾਣਾ ਹੈ, ਕੀ ਪ੍ਰੋਸੈਸ ਹੈ। ਹਾਲਾਂਕਿ ਜਿਵੇਂ ਡਿਪਟੀ ਕਮਿਸ਼ਨਰ ਦੇ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿ ਰਹੇ ਨੇ ਵੀ ਹਰ ਇੱਕ ਸੰਭਵ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਵੀ ਬੱਚੇ ਨੂੰ ਬਚਾਇਆ ਜਾ ਸਕੇ। ਪਰ ਖਾਸ ਤੌਰ ਦੇ ਉੱਤੇ ਜ਼ਿਕਰ ਇੱਥੇ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਇਹ ਬੇਟਾ ਸੀਗਾ, ਸੋ ਵੱਡੀ ਗਿਣਤੀ 'ਚ ਲੋਕ ਵੀ ਇੱਥੇ ਪਹੁੰਚੇ ਨੇ। ਬੱਚੇ ਰਿਤਿਕ 6 ਸਾਲਾਂ ਮਾਸੂਮ ਰਿਤਿਕ ਦੀ ਮਾਂ ਦੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਮਾਈਕ ਜ਼ਰੀਏ, ਪਰ ਕਿਹਾ ਜਾ ਰਿਹਾ ਵੀ ਬਹੁਤੀ ਜ਼ਿਆਦਾ ਕੋਈ ਹਰਕਤ ਰਿਤਿਕ ਦੇ ਵੱਲੋਂ ਨਹੀਂ ਦਿਖਾਈ ਗਈ। ਜਿਵੇਂ ਤਸਵੀਰਾਂ ਵੀ ਤੁਸੀਂ ਦੇਖੀਆਂ ਵੀ ਬਹੁਤੀ ਜ਼ਿਆਦਾ ਹਰਕਤ ਰਿਤਿਕ ਦੇ ਵੱਲੋਂ ਨਹੀਂ ਦਿਖਾਈ ਗਈ। ਸ਼ਾਇਦ ਰਿਤਿਕ ਤੱਕ ਜਿਹੜੀ ਹੈ ਉਹ ਹਰਕਤ ਨਹੀਂ ਪਹੁੰਚੀ ਹੈਗੀ। ਸੋ ਇੱਥੇ ਹੋਰ ਲੋਕ ਵੀ ਪਹੁੰਚੇ ਨੇ। ਤੁਸੀਂ ਕਿੱਥੋਂ ਆਏ ਹੋ ਜੀ? ਧੂਤਾਂ ਤੋਂ ਜੀ। ਧੂਤਾਂ ਤੋਂ? ਕਿੰਨੇ ਕਿਲੋਮੀਟਰ ਹੈ? 5 ਕਿਲੋਮੀਟਰ ਹੈ ਜੀ। ਜਦੋਂ ਇਹ ਪੂਰੀ ਘਟਨਾ ਹੋਈ ਉਦੋਂ ਦੇ ਆਏ ਹੋ? ਹੁਣੀ ਬਾਅਦ ਜੀ ਮੈਂ ਹੁਣੇ ਹੀ ਆਇਆ, ਥੋੜ੍ਹਾ ਟਾਈਮ ਹੀ ਹੋਇਆ। ਹਾਂਜੀ ਹਾਂਜੀ। ਇਸ ਤਰ੍ਹਾਂ ਦੀ ਜਿਵੇਂ ਹੁਣ ਤੱਕ ਦੀਆਂ ਅਸੀਂ ਘਟਨਾਵਾਂ ਦੇਖੀਆਂ ਨੇ, ਇੱਕ ਪ੍ਰਿੰਸ ਹਰਿਆਣਾ ਦੇ ਵਿੱਚ ਡਿੱਗਿਆ ਸੀ, ਫਤਿਹਵੀਰ ਦਾ ਇੰਸੀਡੈਂਟ ਬਹੁਤ ਕੁਝ ਸਿਖਾਉਂਦਾ ਲੋਕਾਂ ਨੂੰ। ਜਿਵੇਂ ਆਮ ਤੌਰ 'ਤੇ ਬੋਰਵੈਲ ਖੁੱਲ੍ਹੇ ਹੁੰਦੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਹੈਗੀ ਹੈ? ਹਾਂਜੀ ਹਾਂਜੀ, ਸਾਰਿਆਂ ਦੀ ਆ, ਪਰ ਜਿਨ੍ਹਾਂ ਦਾ ਹੈਗਾ ਬੋਰਵੈਲ ਉਹਨਾਂ ਦੀ ਵੀ ਅਣਗਹਿਲੀ, ਉਹਨਾਂ ਨੂੰ ਵੀ ਬੰਦ ਕਰਨਾ ਚਾਹੀਦਾ ਸੀਗਾ। ਪਰ ਉਹ ਬੱਚਾ ਕਿਤੇ ਖੇਲਦਾ ਖੇਲਦਾ ਇੱਥੇ ਕੰਮ ਕਰਦੇ ਸੀ, ਉੱਪਰ ਖੜ ਗਿਆ, ਉਹ ਬੋਰਾ ਹਲਕਾ ਹੋਣ ਕਰਕੇ ਸਿੱਧਾ ਵਿੱਚ ਡਿੱਗ, ਖੜਾ ਖੜਾ ਵਿੱਚ ਡਿੱਗ ਗਿਆ ਜੀ। ਹਾਂਜੀ ਹਾਂਜੀ, ਕਿਤੇ ਨਾ ਕਿਤੇ ਜਿਹੜੀ ਇੱਥੇ ਜਦੋਜਹਿਦ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਹਰ ਵਰਗ ਇੱਥੇ ਬੱਚੇ ਦੇ ਲਈ ਅਰਦਾਸ ਬੇਨਤੀਆਂ ਕਰ ਰਿਹਾ ਹੈ। ਮਾਤਾ ਬੱਚੇ ਦੀ ਜਾਂ ਬੱਚੇ ਦਾ ਜਿਹੜਾ ਪਰਿਵਾਰ ਹੈ ਬੇਹੱਦ ਭਾਵੁਕ ਹੋ ਚੁੱਕਿਆ ਹੈ, ਕਿਉਂਕਿ 6 ਸਾਲ ਦਾ ਮਾਸੂਮ ਪਿਛਲੇ ਕਈ ਘੰਟਿਆਂ ਤੋਂ ਇਸੇ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ ਹੈ। ਬਚਾਉਣ ਦੀ ਹਰ ਕੋਸ਼ਿਸ਼ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਜਦੋਜਹਿਦ ਜਾਰੀ ਹੈ, ਪਰ ਕਾਮਯਾਬੀ ਉਮੀਦ ਕਰਦੇ ਹਾਂ ਵੀ ਇਹ ਜਿਹੜੀਆਂ ਟੀਮਸ ਲੱਗੀਆਂ ਹੋਈਆਂ ਨੇ, ਹਰ ਵਰਗ ਲੱਗਿਆ ਹੋਇਆ, ਉਸ ਨੂੰ ਕਾਮਯਾਬੀ ਮਿਲੇ, ਬੱਚਾ ਸਿਹਤ ਜਾਬ ਇਸ ਬੋਰਵੈਲ ਦੇ ਵਿੱਚੋਂ ਨਿਕਲੇ। ਜਿਵੇਂ ਹੱਸਦਾ ਖੇਡਦਾ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਸੀ, ਉਸੇ ਤਰ੍ਹਾਂ ਹੀ ਹੱਸਦਾ ਖੇਡਦਾ ਇਹਨਾਂ ਗਲੀਆਂ ਦੇ ਵਿੱਚੋਂ, ਇਹਨਾਂ ਖੇਤਾਂ ਦੇ ਵਿੱਚੋਂ ਨਿਕਲੇ। ਸੋ ਹਰ ਵਰਗ ਬੇਹੱਦ ਭਾਵੁਕ ਹੈ। ਅਸੀਂ ਵੀ ਉਮੀਦ ਕਰਦੇ ਹਾਂ ਵੀ 6 ਸਾਲ ਦਾ ਮਾਸੂਮ ਰਿਤਿਕ ਜੋ ਇਸ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ, ਉਹ ਸਿਹਤ ਜਾਬ ਹੋਵੇ, ਇਹਨਾਂ ਟੀਮਸ ਨੂੰ ਕਾਮਯਾਬੀ ਮਿਲੇ। ਇੱਥੇ ਹੈਡਲਾਈਨਸ ਦਾ ਵੇਲਾ ਹੋ ਗਿਆ, ਪਰ ਕਵਰਿੰਗ ਲਗਾਤਾਰ ਜਾਰੀ ਹੈ।